रहमान रहीम अस्सलामु अलैकुम वेख रहे हो तुसीं अपना करनाणा चैनल ते मैं तुहाडा मेज़बान हाजी अरफाज भरावां वास्ते रोजाना की नवी की नवी वीडियो ला के आ भी दा इंशाल्लाह उम्मीद करना कि वीडियो तुहाडे पसंद आउंदी है तुसीं लाइक भी कर दिओ शेयर भी कर दिओ सब तो पहला अपने चैनल नूं करना सबसक्राइब तो बैल आइकान का बटन जरूर दबाना ताकि साडी नवी वीडियो जिहड़ी है तुहाडे तक आसानी पहुँच सके वीडियो इस तरह जिहड़ी बनाउण लगा जिला सियालकोट तहसील दसका पिंड पीरो चक मुहम्मद आजम डोगर उन्हां दी वीडियो है बाखूबी तुसी वाकफ हो गए हो करनाणा चैनल ते उन्हां दी वीडियो जिहड़ी चलदी है भी अज फिर वीडियो उन्हां दी पंज गावां ने पंजां गावां दी वेख लैने आ कि विकलियां ने पंजे जां कोई रेट लाण वालियां ने पंजे जिहड़ियां पिछली वीडियो विच विकलियां ने उह वी पुछ लैने आ हिसाब किताब बाकी सारिया भरावान का शुक्रिया अल्लाह पाक सारिया भरावान खुश रखे सेहत दे जे तंदुरुस्ती दे जे कि वीडियो वेखते हो लाइक भी करते हो शेयर भी करते हो और नाल कमेंट्स भी करते हो अल्लाह पाक तुहानू सारे भरावान अपने ईमान विच रखे सेहत दे जे बाकी इंशाल्लाह शुरू करना मैं वीडियो पूछ लेना मैं डोगर साहब को कि किनियां गावां वेखदियां ने और पंजां दा रेट लाना है या इन्हां च कोई विकी भी आया गलबात सामने लैणे आ ਪਹਿਲਣਾ ਨੇ ਦੂਜਣਾ ਨੇ ਜੋ ਕੋਈ ਵੀ ਆਇਆ ਪੁੱਛ ਲੈਣੇ ਆ ਸਾਹਿਬ ਬਾਬ ਸ਼ੁਰੂ ਕਰਨੇ ਆ ਜੀ ਕੀ ਮੁਹੰਮਦ ਸੇ ਵਫਾ ਤੋਂ ਨੇ ਤੋ ਹਮ ਤੇਰੇ ਹੈ ਇਹ ਜਹਾਂ ਚੀਜ਼ ਹੈ ਕਿਆ ਲੋਹ ਕਲਮ ਤੇਰੇ ਹੈ ਆਓ ਜੀ ਮੁਹੰਮਦ ਆਜ਼ਮ ਡੋਗਰ ਸਾਹਿਬ ਜ਼ਿਲ੍ਹਾ ਸਿਆਲਕੋਟ ਤਹਿਸੀਲ ਦਸਕਾ ਪਿੰਡ ਪੀਰੋ ਚੱਕ ਅਸਲਾਮ ਅਲੈਕਮ ਜੀ ਕੀ ਹਾਲ ਹੈ ਜਨਾਬ ਜੀ ਅੱਲਾ ਦਾ ਸ਼ਾਨ ਦਾ ਠੀਕ ਹੋ ਆਪਣਾ ਪਿਛਲੀ ਵੀਡੀਓ ਦਾ ਕੀ ਹਿਸਾਬ ਕਿਤਾਬ ਹੈ ਮਾਲਾ ਹੀ ਸਭ ਗਿਆ ਸਾਰਾ ਗਿਆ ਕਿੱਥੇ ਮਾਲ ਕੋਈ ਯਾਦ ਹੈ जी जवेद नजीर संबड़ियाल एक गां की है दो एक अगे जनाब सदीक गुजर एक गां शमस गुजर दो गावां एक गां एक भैंस आजी गुलाम बास अपना बास एक भैंस एक गां त्रै गावां रावल पिंडी राजा परवेज दो गावां खारियां अकमल गुजर एक गां लाला मुसा भाई कालू जी काला भाई काला जी दो गावां परवेज गुजर सियालकोट टोटल हो गई जी दो तीन पांच पांच तीन अठ नौ ते दस दस ते ग्यारह ते बारह बारह नंगर सेल होए ने जिन्हां च एक माझ भी है जी माझ भी पाते हो हाँ जी लो जी जिन्हें जिन्हें भरावान ने खड़िया ने गावं डंगर जोड़े इन्होंने को गए ने अल्लाह पाक उन्होंने चुंगड़िया नसीब करे ने लम्बे साह बन बहरहाल जी शुरू करिए जी डोगर साहब लियाओ जी गां नंबर एक कैमरा मार दे सारिया दे जी गां नंबर एक लियाओ जी ਹਾਂਜੀ ਸਾਹਿਬ ਵੈਰੀ ਰਾਤੀ ਸੂਈ ਹੈ ਸ਼ਾਂ ਦੀ ਰਾਮ ਟਾਈਮ ਆ ਜੀ ਬਾਲੋ ਸ਼ਾਲਾ ਕੱਢਿਆ ਸਾਰਾ ਪਿੱਛੇ ਬੱਚੀ ਜੇ ਜੋੜ ਛੋ ਸਭ ਚੜੀ ਹੋ ਜੀ ਅੱਗੇ ਤੁਹਾਡੇ ਸਾਹਮਣੇ ਪਹਿਲਾਂ ਚੌਗੀ ਚੌਗੀ ਮੋਜ ਚੌਗੀ ਨਸਲ ਤੀ ਸ਼ੁਰੂ ਕਰੋ ਜੀ ਨਸਲ ਆਸਟ੍ਰੇਲੀਆ ਸਾਈਵਾਲ ਕ੍ਰਾਸ ਹੈ ਜੀ ਆਸਟ੍ਰੇਲੀਆ ਸਾਈਵਾਲ ਕ੍ਰਾਸ ਕਿੰਨਾ ਕੁ ਬੋਲਾ ਚੋਇਆ ਜੀ ਇਹਦਾ ਹੀ ਸਾਦਾ ਤੀ ਬੋਲਾ ਜਿਹੜਾ ਨਾ 6 ਕਿਲੋ ਬੋਲਾ ਚੋਇਆ ਹੈ ਬੱਚੀ ਨੂੰ ਭਲਾ ਕੇ ਬੱਚੀ ਨੂੰ ਜਾ ਕੇ ਸਾਈਵਾਲ ਸਾਈਵਾਲ ਆਸਟ੍ਰੇਲੀਆ ਕ੍ਰਾਸ ਹੈ 6 ਕਿਲੋ ਸਾਈਵਾਲ ਆਸਟ੍ਰੇਲੀਆ ਕ੍ਰਾਸ ਹੈ ਮਗਰ ਬੱਚੀ ਹੈ ਹਾਂਜੀ ਮਗਰ ਬੱਚੀ ਪਹਿਲਾਂ ਨਾ ਮੈਂ ਚੋਗੀ ਹੈ ਮੂੰਹ ਦੀ ਹਾਂਜੀ ਇੱਕੋ ਹੀ ਬੋਲਾ ਕੱਢਿਆ ਕੀ ਲੈ ਲੈਣਾ ਇਹਦਾ ਆਈ ਸਭ ਕੇ ਭਰਾ ਨੇ ਮੰਗ ਲਈ ਤੇ 1,85,000 ਦੀ ਵੈਰੀ ਦਾ 1,85,000 ਦੀ ਹਾਂਜੀ ਫਾਈਨ 15,000 ਘੱਟ 2 ਲੱਖ ਇੱਕੋ ਹੀ ਚਵਾਈ ਹੋਈ ਹੈ ਆਈ ਸਭ ਵੈਰੀ ਦੇ ਲੈ ਜੀ ਇੱਕੋ ਹੀ ਚਵਾਈ ਕੀਤੀ ਜੀ ਹਾਂਜੀ ਪਰਤ ਨਹੀਂ ਚੋਈ ਨਹੀਂ ਨਹੀਂ ਕੋਈ ਚੋਣ ਦੀ ਮਿਲਣ ਦੀ ਕੀ ਸਵਾਬ ਹੈ 100 ਸੀਲ ਬਗੈਰ ਬੰਗੇ ਢੰਗੇ ਤੋਂ ਕੋਈ ਟੈਨਸ਼ਨ ਨਹੀਂ ਕੋਈ ਹੋਲ ਨਹੀਂ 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 ਵੰਗਾ ਸ਼ੰਗਾ ਕੋਨੀ ਆਖਿਆ ਜ਼ਰੂਰਤ ਹੀ ਲਾਣਾ ਉੱਚਾ ਹੀ ਦਾ ਵੰਗਾ ਕੌੜੀ ਨਿਕਲੇ ਕਿਸੇ ਭਰਾ ਦੇ ਕੋਲ ਜਾ ਕੇ ਤੇ ਜ਼ਿੰਮੇਦਾਰ ਹੋਵਾਂਗੇ 1,85,000 ਹਾਂਜੀ ਪਿੱਛੇ ਬੱਚੀ ਜੀ ਮਗਰ ਬੱਚੀ ਬੱਚੀ ਬਹਾਰੀ ਲਿਆਓ ਜੀ ਅੱਗੇ ਖੋਲੋ ਜੀ ਗਾਂ ਨੰਬਰ 2 ਜ਼ਿਲ੍ਹਾ ਸਿਆਲਕੋਟ ਤਹਿਸੀਲ ਦਸਕਾ ਪਿੰਡ ਪੀਰੋ ਚੱਕ ਮੁਹੰਮਦ ਆਜ਼ਮ ਡੋਗਰ अगे खोलो जी गां नंबर 2 जर्सी है
क्रॉस है जर्सी जर्सी ऑस्ट्रेलियन है जर्सी फ्रीजन है जर्सी फ्रीजन है तो थोड़ा बड़ा समझ रहा जी भी मनु आस्ता आस्ता हां जी जर्सी फ्रीजन है ਹਾਂਜੀ ਸਭ ਕਿਸੇ ਭਰਾ ਨੇ ਮੰਗ ਲਈ ਤੇ ਫਾਈਨਲ 2,55,000 ਦੀ ਦੇਵਾਂਗੇ 2,55,000 ਹਾਂਜੀ ਪਿਆਰ ਮੁਹੱਬਤ ਹੋਏਗੀ ਫਿਰ ਇੱਕ ਭਰਾ ਨਾਲ ਜੀ ਪਿਆਰ ਮੁਹੱਬਤ ਹੋਵੇ ਦਾ ਇਨਸ਼ਾਅੱਲਾ ਠੀਕ ਲਿਆਓ ਜੀ ਅੱਗੇ ਟੋਰੋ ਗਾਂ ਨੰਬਰ 3 ਬੱਚਾ ਵਹਾਣਾ ਪੁੱਤਰ ਨਾਲ ਲਬਾਸ ਪੂਰਾ ਵਹਾ ਵੈੜੀ ਦਾ ਬੱਚਾ ਵਹਾਣਾ ਨਾਲ ਗਾਂ ਨੰਬਰ 2 जी गां नंबर 3 जी आदम डोगर साहब गां नंबर 3 दी गल शुरू करो भाई साहब राती 10:11 में ना वैड़ी सुई है बौला इक्को ही कड्या सारी चवाई चवाई करती है वैड़ी साफ कीती है थाना दूजे ने हां जी दूजे ने मगर भी मच्छी है मच्छी बहा जी पहला हां जी देखो फ्रीजियन ने हां जी फ्रीजियन ने गां दी आपू की नस्ल है ਆਪੀ ਫ੍ਰੀਜ਼ੀਅਨ ਆਸਟ੍ਰੇਲੀਆ ਕ੍ਰਾਸ ਹੈ ਫ੍ਰੀਜ਼ੀਅਨ ਆਸਟ੍ਰੇਲੀਅਨ ਕ੍ਰਾਸ ਹਾਂਜੀ ਸੁਆ ਦੂਜਾ ਹਾਂਜੀ ਬੋਲਾ ਕਿੰਨਾ ਚੋਇਆ ਜੀ ਬੋਲਾ ਦਾ 16-17 ਕਿਲੋ ਚੋਇਆ ਜੀ ਦੇ ਕੋਲੋਂ ਕੋ 11:30 ਵਜੇ ਦਾ 16-17 ਕਿਲੋ ਹਾਂਜੀ 100 ਸੀਲ ਬਗੈਰ ਵੰਗੇ ਢੰਗੇ ਤੋਂ ਬਗੈਰ ਵੰਗੇ ਢੰਗੇ ਤੋਂ ਕੀ ਲੈ ਲੈਣਾ ਇਹਦਾ ਯਾਈ ਸਾਹਿਬ ਵੈੜੀ ਤਾਂ ਹੁਣ ਕਿਰੇ ਬੋਲੇ ਤਾਂ ਨਿਕਲੀ ਹੁੰਦੀ ਤੇ ਕਿਹਨੂੰ ਦੱਸਦੇ ਵੀ ਦੁੱਧ ਪਿਛਲੇ ਸੂਏ ਦਾ ਮਾਲਕਾ ਸਾਨੂੰ 30 ਤੋਂ 35 ਕਿਲੋ ਦਾ ਰਿਕਾਰਡ ਦਿੱਤਾ ਹੈ ਨਾ ਕਿਸੇ ਭਰਾ ਦੇ ਪਸੰਦ ਆਈਏ ਕੋ ਮੰਗ ਲਵੇ 3,55,000 ਦੀ ਦੇਵਾਂਗੇ 3,55,000 ਦੀ ਹਾਂਜੀ ਠੀਕ ਹੋ ਗਿਆ ਕੋਈ ਪਿਆਰ ਮੁਹੱਬਤ ਉਹ ਹੋਇਆ ਇਨਸ਼ਾਅੱਲਾ ਫਾਈਨਲ ਤੇ ਨਹੀਂ ਆ ਨਹੀਂ ਨਹੀਂ ਕਸਮ ਨਹੀਂ ਚੌਦੇ ਚਲੋ ਜੀ ਤੋਰੋ ਕੈਮਰਾਮੈਨ ਪੂਰੀ ਬੈੜੀ ਦਿਖਾ ਜੀ ਗਾਂ ਨੰਬਰ 3 ਜੀ 2,55,000 ਮਗਰ 3,55 ਹਾਂ 3,55 ਦੋ ਪਿਆ ਕਹਿਣਾ 3,55 ਜੀ ਸੌਰੀ 3,55 ਮਗਰ ਵੱਛੀ ਹਾਂਜੀ ਮਗਰ ਵੱਛੀ ਜੀ ਗਾਂ ਨੰਬਰ 3 3,55 ਅੱਗੇ ਗਾਂ ਨੰਬਰ ਆ ਗਈ 4 ਇਹਦੇ ਮਗਰ ਵੱਛਾ ਜੀ ਇਹਦੇ ਮਗਰ ਵੱਛਾ ਹੈ ਨਸਲ ਦੀ ਸ਼ੁਰੂ ਕਰਨੀ ਹੈ ਭਾਈ ਆਦਮ ਗਾਂ ਮਾਸ਼ਾਅੱਲਾ ਜੀ ਫ੍ਰੀਜ਼ੀਅਨ ਸਾਈਵਾਲ ਕ੍ਰਾਸ ਹੈ ਸਭ ਵੈਰੀ ਫ੍ਰੀਜ਼ੀਅਨ ਸਾਈਵਾਲ ਕ੍ਰਾਸ ਹਾਂਜੀ ਸੂਈ ਕਦੋਂ ਦੀ ਹੈ ਸੂਈ ਨਾ ਹੀ ਦੂਸਰਾ ਦਿਨ ਹੈ ਸਭ ਪੂਰਾ 20 ਲੀਟਰ ਹੋਏਗਾ ਕੋ ਭਰਾ ਚੋ ਖੜੇ 20 ਲੀਟਰ ਨਾ ਨਿਕਲੇ ਫ੍ਰੀ ਵੈਰੀ ਦੇ ਦੇਵਾਂਗੇ ਸੋਹਣੀ ਗੱਲ ਹੈ ਰੇਟ ਕੀ ਇਹਦਾ ਲਾਣਾ ਤੇ ਸੂਈ ਕਦੋਂ ਦੀ ਹੈ ਦੋਵਾਂ ਦਿਨਾਂ ਦੀ ਤਰਿਆਂ ਦੀ 2 ਦਿਨ ਹੋ ਗਏ ਨੇ ਮਗਰ ਵੱਛਾ ਹੈ ਹਾਂਜੀ ਨਸਲ ਕੀ ਦੱਸਿਆ ਜੇ ਨਸਲ ਸਾਈਵਾਲ ਫ੍ਰੀਜ਼ੀਅਨ ਕ੍ਰਾਸ ਹੈ ਸਾਈਵਾਲ ਫ੍ਰੀਜ਼ੀਅਨ ਕ੍ਰਾਸ ਹਾਂਜੀ ਜੀ ਡਿਮਾਂਡ ਕੀ ਕਰਦੇ ਹੋ ਵੈੜੀ ਆਈ ਸਾਹਿਬ ਅਗਰ ਕਿਸੇ ਭਰਾ ਨੇ ਮੰਗ ਲਈ ਪਹਿਲਾਂ ਦੇ ਫਜ਼ਲ ਦੇ ਨਾਲ 3,40,000 ਦੀ ਵੈੜੀ ਦਵਾਂਗੇ 3,40,000 3,40,000 ਦੀ ਵੈੜੀ ਦੇ ਕੋਲ 20 ਲੀਟਰ ਹੁਣ ਕੋਲੇ ਤੇ ਵੀ ਨਾ ਹੈ ਤੇ ਵੈੜੀ ਫ੍ਰੀ ਦੇ ਦੇਵਾਂਗੇ ਠੀਕ ਹੈ 3,40,000 ਰੁਪਿਆ ਸਾਈਵਾਲ ਫ੍ਰੀਜ਼ਨ ਹੈ ਹਾਂਜੀ ਸਾਈਵਾਲ ਫ੍ਰੀਜ਼ਨ ਸੁਆ ਦੂਜਾ ਸੁ ਹਾਂਜੀ ਆਈ ਸਰ ਸੁਆ ਦੂਜਾ ਠੀਕ ਹੈ ਸੁਆ ਦੂਜਾ ਮਗਰ ਬੱਚਾ ਦੂਸਰੇ ਸੁਆ ਆਈ ਸਰ ਵੈੜੀ ਹੈ ਤੇ ਪੂਰੀ ਹਰ ਤਰ੍ਹਾਂ ਦੀ ਗਰੰਟੀ ਨਾਲ ਵੈੜੀ ਦਵਾਂਗੇ ਸਹੀ ਹੈ ਇਹ ਵੈੜੀ ਸਾਡੀ ਦੇ ਕੋਲ ਅੱਟਾ ਤੋਂ ਸਾਫ ਹੋਏ ਤੇ 30 ਲੀਟਰ ਤੇ ਵੈੜੀ ਜਾਏਗੀ ਅੱਲਾ ਦੇ ਫਜ਼ਲ ਅੱਟਾ ਦੀ ਸਾਫ ਠੀਕ ਹੈ ਆਈਏ ਦੂਸਰਾ ਦਿਨ ਹਾਂਜੀ ਲਿਆਓ ਜੀ ਅੱਗੇ ਗਾਂ ਨੰਬਰ 5 ਆ ਗਈ ਜਰਸੀ ਫੇਰ ਆ ਗਈ ਪੂਰੀ ਵੈੜੀ ਦਿਖਾ ਯਾਰ ਫੇਰ ਜਰਸੀ ਆ ਗਈ ਹੈ ਜੀ ਪਿਓਰ ਜਰਸੀ ਹੈ ਪਿਓਰ ਜਰਸੀ ਹੈ ਕਿ ਆਗੂ ਵਿੱਚ ਨਹੀਂ ਆਈ ਸਰ ਜਰਸੀ ਹੈ ਪਿਓਰ ਹਾਂਜੀ ਸੂਈ ਕਦੋਂ ਦੀ ਹੈ ਇਹ ਆਈ ਸਰ ਸੋਨ ਵਾਲੀ ਹੈ 8 ਦਿਨ ਕੱਚੀ ਜੇ ਆਈਏ ਸੋਨ ਵਾਲੀ ਹਾਂਜੀ 8 ਦਿਨ ਕੱਚੀ ਸੁਆ ਕਿੰਨਾ ਲਾਂਦੀ ਹੈ ਦੂਜਾ ਦੂਸਰੇ ਸੁਬੇ ਸੋਨੀ ਹੈ ਸੂ ਦੂਸਰਾ ਮੂੰਹ ਵਹਾ ਇਹਦਾ ਭੋਲੇ ਪਿਓਰ ਜਰਸੀ ਹੈ ਹਾਂਜੀ ਮੂੰਹ ਚ ਵਹਾ ਵਾਲੀ ਹੈ ਅੱਛਾ ਜਰਸੀ ਵੀ ਮੋਨੀ ਗਾਵਾਂ ਸਾਰੀਆਂ ਮੋਨੀਆਂ ਕਰੀ ਲੀਆਂ ਨੇ ਕਿ ਹੋਣੀਆਂ ਵੀ ਨੇ ਕੋਈ ਮੋਨੀਆਂ ਹੋਣੀਆਂ ਨੇ ਆਈ ਸਰ ਵਿੱਚ ਹੁੰਦੀਆਂ ਜ਼ਿਆਦਾ ਕਿਹੜੀ ਨਸਲ ਦੀ ਮੋਨੀਆਂ ਹੁੰਦੀਆਂ ਨੇ ਜ਼ਿਆਦਾ ਤੇ ਆਈ ਸਾਹ ਆਸਟ੍ਰੇਲੀਆ ਫ੍ਰੀਜ਼ੀਅਨ ਜੀ ਨੇ ਲੇਕਿਨ ਗਾਈਆਂ ਦਾ 100-10% ਜਿਹੜੀਆਂ ਨੇ ਆਪੀ ਹੁੰਦੀਆਂ ਨੇ ਤੇ ਕਰਦੇ ਨੇ ਸਾਰੀਆਂ ਅੱਛਾ ਡਾਕਟਰ ਸਾਹਿਬ ਇਹਦੀ ਰਕਮ ਪੁੱਛ ਲੈਣੀ ਆ ਫਿਰ ਯਾਦ ਨਾ ਮਤ ਰਵੇ ਫਿਰ ਤੁਹਾਡੇ ਕੋਈ ਮਸਲਾ ਪੁੱਛਣਾ ਇਹਦਾ ਕੀ ਜਰਸੀ ਦਾ ਕੀ ਲੈ ਲੈਣਾ
ਆਈ ਸਾਬੇ ਨਾਲ ਇਹ ਅਗਲੀ ਵੀਡੀਓ ਤੇ ਦਾਂਗੇ ਕੋ ਭਰਾ ਫੋਨ ਜੀ ਮੰਗਣੀ ਤੇ ਮੰਗ ਲੈ ਦੇ ਸਰ ਕਿੰਨੇ ਕੁ ਦਿਹਾੜੇ ਕੱਢਦੀ ਹੈ ਹਲੇ 8 ਦਿਨ ਕੱਢਦੀ ਹੈ ਅੱਛਾ ਜਿਹੜੀ ਗਾਂ ਦੁੱਧ ਨਾ ਦੇ ਠੀਕ ਹੈ ਜੀ ਜੇਰ ਸ਼ੇਰ ਵੀ ਸਾਰੀ ਸੱਟ ਗਈ ਹੋਵੇ ਉਹਦੀ ਕੀ ਖਰਾਕ ਹੈ ਖਰਾਕ ਕੀ ਉਹਨੂੰ ਦੇਣਾ ਕੀ ਚਾਹੀਦਾ ਆਈ ਸਾਬ ਹਲੇ ਬਾਹਰ ਗੰਦੀ ਹੈ ਕੋਈ ਵੀ ਮਸ਼ੂਰਾ ਨਹੀਂ ਕਿਹਾ ਭਰਾ ਹੁੰਦੇ ਨਾ ਮੈਂ ਕਹਿ ਰਿਹਾ ਕਿ 80-85% ਗਾਈਆਂ ਨੂੰ ਹੁਣ ਬੁਖਾਰ ਹੋਣ ਡਿਆ ਹੈ ਗੋਰਚੀਆਂ ਦਹੀਂ ਦੇ ਵਿੱਚ ਇਹ ਵੀ ਦੇ ਰਹੀ ਹੈ ਬੁਖਾਰ ਇਹਨਾਂ ਵੀ ਤੋੜਦਾ ਡੰਗਾ ਪਾਣੀ ਜ਼ਿਆਦਾ ਸਿਰਫ ਗਾਵਾਂ ਨੂੰ ਕੇ ਮੱਝਾਂ ਨੂੰ ਗਾਈਂ ਦਾ ਆਜ਼ਮ ਡੋਗਰ ਜ਼ਿਲ੍ਹਾ ਸਿਆਲਕੋਟ ਤਹਿਸੀਲ ਦਸਕਾ ਪਿੰਡ ਪੀਰੋ ਚੱਕ ਨੰਬਰ ਉੱਤੇ ਲੱਗੇ ਹੋਣਾ ਗਾਂ ਪਸੰਦ ਆਵੇ ਆਪਣੀ ਜ਼ਿੰਮੇਦਾਰੀ ਤੇ ਔਰ ਇਹਨਾਂ ਦੇ ਤਬਾਰ ਤੇ ਮੇਰਾ ਤਬਾਰ ਜ਼ਿੰਮੇਦਾਰੀ ਦੋਹਾਂ ਚੀਜ਼ਾਂ ਦੀ ਮੈਂ ਫਿਰ ਦਰਾ ਦੇਣਾ ਪੈਸੇ ਇਹਨਾਂ ਵੱਲ ਭੇਜੋ ਡੰਗਰ ਜਿਹੜਾ ਵਿਖਾਇਆ ਉਹ ਬਦਲੀ ਕਰਕੇ ਦੇਣ ਇਹਨਾਂ ਦੋਹਾਂ ਚੀਜ਼ਾਂ ਦੀ ਜ਼ਿੰਮੇਦਾਰੀ ਹੋਵੇ ਦੀ ਬਾਕੀ ਤੁਸੀਂ ਇਹਨਾਂ ਕੋਲ ਤਸੱਲੀ ਆਪਣੀ ਲਾ ਲੈਣੀ ਹੈ ਜਿਹੜਾ ਫੋਨ ਤੇ ਭਰਾ ਤਸੱਲੀ ਲੈ ਉਹ ਇਹਨਾਂ ਨੂੰ ਚਾਹੀਦਾ ਤਸੱਲੀ ਪੂਰੀ ਦੇਣੀ ਜਿਹੜਾ ਆ ਕੇ ਚੋਲ ਹੈ ਉਹਦੀ ਗੱਲ ਮੋਗੀ ਅਗਲੀ ਗੱਲ ਜਿਹੜੀ ਹੈ ਉਹ ਇਹਨਾਂ ਨਾਲ ਫੋਨ ਤੇ ਰਾਬਤਾ ਕਰਕੇ ਗਾਂ ਪਸੰਦ ਆਵੇ ਕਰ ਲੈਣੀ ਹੈ ਬਾਕੀ ਜਨਾਬ ਮੈਂ ਭਰਾਵਾਂ ਵਾਸਤੇ ਇੱਕ ਟੋਟਕਾ ਜਿਹੜਾ ਨਾ ਬੁਖਾਰ ਹੋ ਜੇ ਮੱਝਾਂ ਨੂੰ ਮੱਝਾਂ ਦਾ ਬੁਖਾਰ ਜਿਹੜਾ ਇੱਕ ਜਨਾਬ ਪਾ ਨਿੰਬੂ ਲੈ ਲੈਣੇ ਨੇ ਉਹਦੇ 'ਚ ਅੱਧਾ ਕਿਲੋ ਪਾਣੀ ਪਾ ਲੈਣਾ ਅਤੇ ਪੱਤੀ ਉਤਨੀ ਕੁ ਪਾਣੀ ਹੈ ਚਾਹ ਵਾਲੀ ਜਿਹਦੇ ਨਾਲ ਤੁਸੀਂ ਜਿਹੜਾ ਆਪੂ ਕਾਹਵਾ ਪੀਂਦੇ ਹੋ ਉਹਦੇ ਵਿੱਚ ਤਕਰੀਬਨ ਥੋੜ੍ਹੀ ਜਿਹੀ ਆਪਣੇ ਦੀ ਤੇਜ਼ ਹੋਵੇ ਪੱਤੀ ਇਹ ਦੋਵੇਂ ਛਾਵਾਂ ਜਨਾਬ ਪਾ ਕੇ ਪਾਣੀ ਨੂੰ ਕਾਢ ਲੈਣਾ ਕਾਢ ਕੇ ਨਿੰਬੂ ਦੇ ਦੋ ਪੀਸ ਕਰ ਲੈਣੇ ਨੇ ਉਹਨੂੰ ਪਾਣੀ ਨੂੰ ਕਾਢ ਲੈਣਾ ਕਾਢ ਕੇ ਠੰਡਾ ਕਰਕੇ ਅਤਾ ਕਿ ਇਤਨਾ ਕਿ ਬਰਫ਼ ਬਿਛਕ ਪਾ ਲਓ ਉਹ ਦੋ ਟਾਈਮ ਮੱਝ ਨੂੰ ਦਿਓ ਇਨਸ਼ਾਅੱਲਾ ਬੁਖਾਰ ਨਹੀਂ ਰਹਿਣ ਲੱਗਾ ਅਗਲੀ ਗੱਲ ਜਿਹੜੀ ਹੈ ਮਾਲੂਮਾਤੀ ਇਹਨਾਂ ਸਾਰਿਆਂ ਭਰਾਵਾਂ ਕੋਲੋਂ ਗਾਵਾਂ ਵਾਲਿਆਂ ਕੋਲ ਗਾਵਾਂ ਦੀਆਂ ਪੁੱਛਿਆ ਕਰੋ ਮੱਝਾਂ ਵਾਲਿਆਂ ਕੋਲ ਮੱਝਾਂ ਦੀਆਂ ਪੁੱਛਿਆ ਕਰੋ ਜ਼ਰੂਰ ਇਹ ਪੁੱਛਿਆ ਕਰੋ ਕਿਉਂਕਿ ਇਹਨਾਂ ਦਾ ਪੁਰਾਣਾ ਇਹ ਚੱਲਦਾ ਪਿਆ ਕੰਮ ਲੇਕਿਨ ਮੈਡੀਸਨ ਜਿਹੜਾ ਨਾ ਉਹ ਘੱਟ ਇਸਤੇਮਾਲ ਕਰੋ ਚਾਹੇ ਇਹ ਜਾਨਵਰ ਵਾਸਤੇ ਵੀ ਚਾਹੇ ਆਪਣੇ ਵਾਸਤੇ ਵੀ ਤੁਹਾਡੇ ਵਾਸਤੇ ਬਿਹਤਰੀਨ ਇਲਾਜ ਹੈ ਸੁਬਾ ਮੂੰਹ ਨਿਹਾਰ ਇਨਸਾਨੀ ਦਵਾਈ ਜਿਹੜੀ ਮੇਨ ਚੀਜ਼ਾਂ ਨੇ ਦੋਵੇ ਨਬੀ ਪਾਕ ਸੱਲਮ ਦੀ ਹਦੀਸ ਵੀ ਇਹ ਫਰਮਾਨ ਹੈ ਕਿ ਆਪ ਨੇ ਫਰਮਾਇਆ ਕਿ ਕਲਵੰਜੀ ਵਿੱਚ ਬਗੈਰ ਮੌਤ ਦੀ ਹਰ ਬਿਮਾਰੀ ਦਾ ਸ਼ਫਾ ਹੈ ਕਲਵੰਜੀ ਖਾਲੀ ਪੇਟ ਨਾਲੇ ਅਗਰ ਜੇ ਕਿਸੇ ਨੂੰ ਦੁੱਖ ਤਕਲੀਫ ਦਰਦ ਹੋਵੇ ਤਾਂ ਹਲਦੀ ਇੱਕ ਚਮਚ ਅੱਧਾ ਚਮਚ ਪਾ ਲਓ ਉਹ ਪਾਣੀ ਵਿੱਚ ਕਾੜ ਲਓ ਜਾਂ ਦੁੱਧ ਗਰਮ ਵਿੱਚ ਪੀ ਲਓ ਉਹ ਵੀ ਸਿਰ ਦਰਦ ਕਿਸੇ ਜਿਸਮ ਵਿੱਚ ਦਰਦ ਉਹ ਵੀ ਬਿਹਤਰੀਨ ਇਲਾਜ ਇਹ ਤੁਹਾਡੇ ਆਪਣੇ ਵਾਸਤੇ ਬਾਕੀ ਅਗਲੀ ਗੱਲਬਾਤ ਇਹਨਾਂ ਕੋਲ ਮਾਲੀ ਮਾਲ ਜਿਹੜਾ ਨਾ ਉਹ ਇਹਨਾਂ ਕੋਲ ਲੈਂਦਿਆਂ ਰਹਿਣਾ ਲਓ ਜੀ ਆਜ਼ਮ ਸਾਹਿਬ ਕੋਈ ਮੈਸੇਜ ਕੋਈ ਭਰਾ ਨੂੰ ਕਿਸੇ ਨੂੰ ਕਿਸੇ ਦਾ ਕੋਈ ਮੈਸੇਜ ਰਹਿੰਦਾ ਹੋਵੇ ਦੂਸਰਾ ਹਾਈ ਸਾਹਿਬ ਇਹ ਜਿਹੜਾ ਨਾ ਨੁਕਸਾਨ ਇਹ ਸਦਕਾ ਜਾ ਰਿਹਾ ਹੈ ਕਿਸੇ ਕਿਸਮ ਦਾ ਵੀ ਮੈਂ ਨੰਬਰ 24 ਘੰਟੇ ਆਣੇ ਕਿਸੇ ਭਰਾ ਦੇ ਜਨਮ ਨੂੰ ਕੋਈ ਮਸਲਾ ਸਾਡੇ ਫੋਨ ਤੇ ਰਾਬਤਾ ਕਰੇ ਹਰ ਕਿਸਮ ਦਾ ਇਲਾਜ ਅੱਲਾ ਦੇ ਫਰਮਾਨ ਸੋਹਣੀ ਗੱਲ ਹੈ ਬਿਹਤਰੀਨ ਲਓ ਜੀ ਅਗਲੀ ਵੀਡੀਓ ਦੇ ਨਾਲ ਫਿਰ ਮੁਲਾਕਾਤ ਜ਼ਰੂਰ ਕਰਾਂਗੇ ਆਖਰੀ ਕਲਮਾਤ ਇਹ ਨੇ ਕਿ ਮੁਲਕੇ ਪਾਕਿਸਤਾਨ ਦੀ ਅੱਲਾ ਦੀ ਜ਼ਾਤ ਖੈਰ ਫਰਮਾਏ ਔਰ ਨਾਲ ਨਾਲ ਮੁਲਕੇ ਪਾਕਿਸਤਾਨ ਦੇ ਨਾਲ ਨਾਲ ਸ਼ਾਰਾਗੇ ਪਾਕ ਆਰਮੀ ਅੱਲਾ ਪਾਕ ਆਰਮੀ ਨੂੰ ਵੀ ਸਲਾਮਤ ਰੱਖੇ ਔਰ ਆਪਣੇ ਹਿਫਜ਼ੇ ਮਾਨ ਵਿੱਚ ਰੱਖੇ ਸਿਹਤ ਦੇ ਨੇ ਤੰਦਰੁਸਤੀ ਦੇ ਨੇ ਜਿੱਥੇ ਜਿੱਥੇ ਵੀ ਭਰਾ ਆਇਆ ਨੇ ਆਪਣੀ ਡਿਊਟੀ ਦਿੰਦੇ ਨੇ ਪੇ ਫਰਾਇਜ਼ ਪੂਰਾ ਕਰਦੇ ਨੇ ਪੇ ਅੱਲਾ ਪਾਕ ਉਹਨਾਂ ਨੂੰ ਸਿਹਤ ਦੇ ਤੰਦਰੁਸਤੀ ਦੇ ਇਨਸ਼ਾਅੱਲਾ ਅਗਲੀ ਵੀਡੀਓ ਦੇ ਨਾਲ ਫਿਰ ਮੁਲਾਕਾਤ ਜ਼ਰੂਰ ਕਰਾਂਗੇ ਜਿਤਨੇ ਭਰਾ ਨੇ ਕੋਈ ਆਵਾਜ਼ ਖਮੋਸ਼ ਨਾ ਰਹੇ ਪਾਕਿਸਤਾਨ सुल्तान ग्राफिक्स क्या आपको जरूरत है एक ग्राफिक डिजाइनर की तो रुकिए शानदार डिजाइनिंग के लिए अब आपको कहीं और जाने की बिल्कुल जरूरत नहीं खा आप जिंदगी के किसी शोबे से भी ताल्लुक रखते हो अब आप घर बैठे लोगो डिजाइनिंग बिजनेस कार्ड ब्रोशर्स फ्लायर्स सोशल मीडिया एड्स इन्विटेशन कार्ड सर्टिफिकेट डिजाइनिंग हैंडबिल्स लेटर हेड और बैनर्स की डिजाइनिंग के लिए हमसे राबता कर सकते हैं।
इसके अलावा आप हमारी ये वीडियो एडिटिंग सर्विसेज केबल टीवी के कमर्शियल वीडियो एड्स भी घर बैठे ऑर्डर कर सकते हैं। सुल्तान ग्राफिक्स राबते के लिए अभी कॉल करें 03150777537।